ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਘਰ ਬੈਠੀ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਅੱਜ ਸਾਡੇ ਵੱਡੇ ਭਾਗ ਹਨ ਜੋ ਅਸੀਂ ਸ਼ੁਕਰਾਨਾ ਸਮਾਗਮ ਵਿਚਕਾਰ ਹਾਜ਼ਰੀਆਂ ਭਰ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅੱਜ ਇਹ ਸ਼ੁਕਰਾਨਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਸਾਡੇ 500 ਸਾਲਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ, ਔਰ ਆਉਣ ਵਾਲੀ ਅਪ੍ਰੈਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਉਹਨਾਂ ਦੀ 400 ਸਾਲਾ ਪ੍ਰਕਾਸ਼ ਪੁਰਬ ਦੀ ਸ਼ਤਾਬਦੀ ਉਹਨਾਂ ਨੂੰ ਸਮਰਪਿਤ ਇਹ ਚਾਰੋਂ ਸਮਾਗਮ ਇਹ ਸ਼ੁਕਰਾਨਾ ਵਿਚਕਾਰ ਇਹਨਾਂ ਦਾ ਯੋਗ ਹੈ। ਸੋ ਆਪ ਧੰਨਵਾਦੀ ਮਹਾਰਾਜ ਚਮਨਜੀਤ ਸਿੰਘ ਜੀ ਖਾਲਸਾ ਦੇ, ਜੋ ਇਸ ਸਮਾਗਮ ਵਿਚਕਾਰ ਸਾਨੂੰ ਬਹੁਤ ਹੀ ਵੱਡਾ ਮੌਕਾ ਮਿਲਿਆ ਹੈ ਆਪ ਜੀ ਸੰਗਤ ਦੇ ਦਰਸ਼ਨਾਂ ਦਾ। ਬਾਬਾ ਜੀ ਉਚੇਚਾ ਤੌਰ 'ਤੇ ਆਪ ਸੰਗਤਾਂ ਦੇ ਦਰਸ਼ਨ ਕਰ ਰਹੇ ਹਨ। ਹੁਣ 10-5 ਮਿੰਟ ਵਾਸਤੇ ਨਾਮ ਸਿਮਰਨ ਕਰਵਾਉਣਗੇ ਬਾਬਾ ਜੀ, ਪਿੱਛੇ ਪਿੱਛੇ ਆਪ ਸਭ ਨੇ ਨਾਮ ਸਿਮਰਨ ਕਰਾਉਣਾ ਹੈ। ਔਰ ਬਹੁਤ ਹੀ ਮਹਾਨ ਜਿਹੜੀਆਂ ਹਸਤੀਆਂ ਸਟੇਜ 'ਤੇ ਉਪਸਥਿਤ ਹਨ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਔਰ ਗਿਆਨੀ ਰਣਜੀਤ ਸਿੰਘ ਜੀ, ਮਹਾਂਪੁਰਸ਼ ਸੰਤ ਮਹਾਰਾਜ ਜੀ ਦੇ ਪੋਤਰੇ ਸੰਤ ਸੁਰਜੀਤ ਸਿੰਘ ਜੀ ਮਹਾਰਾਜ ਜੀ ਦੇ ਸਪੁੱਤਰ ਨਰਾਇਣ ਪ੍ਰਕਾਸ਼ ਜੀ, ਉਹ ਵੀ ਹਨ, ਭਾਈ ਸਤਨਾਮ ਸਿੰਘ ਜੀ ਮੱਲੀ, ਬਹੁਤ ਸਾਰੀਆਂ ਮਹਾਨ ਹਸਤੀਆਂ ਜਿਨ੍ਹਾਂ ਦੇ ਪੂਰੇ ਨਾਮ ਮੈਂ ਨਹੀਂ ਜਾਣ ਸਕਦਾ। ਬਾਬਾ ਪ੍ਰੇਮ ਸਿੰਘ ਵੱਲੋਂ ਸਬਜ਼ੀ ਮੰਡੀ ਦੇ, ਉਹਨਾਂ ਦੇ ਵੀ ਪੋਤਰੇ ਆਏ ਹਨ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਬਾਬਾ ਜੀ 5 ਮਿੰਟ ਵਾਸਤੇ ਨਾਮ ਸਿਮਰਨ। ਸਤਿਨਾਮ ਵਾਹਿਗੁਰੂ, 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 ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।